हुण पंजाब दे लोकां नूं सवाए भारतीय जनता पार्टी तो इलावा कोई विकल्प नहीं है और भारतीय जनता पार्टी तो इलावा किसी दे भरोसा नहीं है, उन्हां दा भरोसा सारियां पार्टियां ने तोड़िया है जिन्ना इन्होंने काम कर छड़िया। इन्होंने गैंगस्टरवाद लैन दा, इन्होंने कतलो गार दिन रात हो रही है, कभी होया ही नहीं सी, लुटा खुआ हो रही कदियाँ हुई ही नहीं सी। बई हुण तुसी देखो कि जिस हालात दे विच नशियां नाल लोग मर रहे हैं, बई इन्होंने कमिटमेंट की सी ना कि नशे खत्म करांगे, वो हो गए। गैंगस्टरवाद खत्म करांगे, वो हो गया। रेता बजरी ते लगाम लगावांगे, वो हो गया। यार ये पैसा जनता का फूकते पे ही, ये मीडिया के उपर फूकते है पैसा, ये एडवर्टाइजमेंट दे फूकते है पैसा, ये झूठा अपना चेहरा नकली चेहरा सच्चा करने वास्ते पैसा फूक रहे है। ये जनता का पैसा है तो जनता के पैसे का मिसयूज कर रहे हैं। वो कहते जी सारे पंजाब की जिम्मेवारी साड़ी है, लोगों ने सानू फतवा दिता है, 92 सीटा दी, असी लोगों से काम कर रहे हैं। यार तू फिक्र ना कर, ये इन्हों जो फतवा दिता ना, आप फतवा लाने जल्द जल्दी इन्होंने उपरों। जी 600 यूनिट बत्ती फ्री देती यार, सुरक्षित हो गया पंजाब। 600 यूनिट बत्ती 600 यूनिट 300 यूनिट जी बिजली आ भाई, ये तो पहले भी सके ये 70% लोग वो शामिल आ जिन्हों पहले ही 200 यूनिट मिलती पी ही, और 300 यूनिट तो पिछली सरकार भी अलाउंस करके गई सी। फिर गल करी। इस तरह आम आदमी पार्टी का बहुत बड़ा ग्रुप भी टुट रहा है, अकाली दल का भी बहुत बड़ा ग्रुप टुट रहा है, कांग्रेस का ऑलरेडी टुट चुका है, होर भी बड़ा ग्रुप टुटन जा रहा है। और नवजोत सिंह सिद्धू की अपनी सोच है, अपनी सोच का मालिक है। आज क्योंकि वो जेल च है, सज़ा पूरी कर रहा है, और मैं तो भाई वो उज्जवल भविख की कामना करता है, मेरा दोस्त है। अगर नवजोत सिंह सिद्धू इस गल नू पहचान कर लैन, एहसास कर लैन कि जड़ी उन्होंने शायद गलती वो महसूस करते होंगे कि बीजेपी छड़ के गलती की है, तो मैं लगता है कि जो अपनी गलती सुधारन तो चंगी गल आ जान, गलती सुधारनी चाहिए, आ जाना चाहिए। एक मजबूत दावेदार के तौर पर समझ दो, मैं सब तो नखे के दावेदार कहना समझौता नहीं। पंजाब भाजपा की अज नवीं नियुक्तियां हुई ने, बहुत नवे नाम सामने आए ने, पहली बार जरा है कांग्रेस तो गए जो भाजपा च लीडर सी उन्होंने वड्डियां उपाधियां दित्तियां गईयां ने। डॉक्टर राजकुमार वेरका साडे नाल मौजूद ने, जो कि भाजपा पंजाब दे हुण उपाध्यक्ष बने ने, तां असीं उन्हां नाल गलबात करांगे। वाइस प्रैजीडेंट की जिहड़ी कुर्सी मिली है, डॉक्टर साहब कांग्रेस कहिंदी कुछ नहीं होना, नवीं इकाई दे नाल भी कुछ नहीं होना। देखो मैं महसूस करदा हां कि हुण पंजाब दे लोकां नूं सवाए भारतीय जनता पार्टी तो इलावा कोई विकल्प नहीं है, और भारतीय जनता पार्टी तो इलावा किसी दे भरोसा नहीं है, उन्हां दा भरोसा सारियां पार्टियां ने तोड़िया है। और मैं महसूस करदा है कि आने वाले टाइम दे उपर जिथे सारा देश नरेंद्र भाई मोदी दे उपर भरोसा जता रहा है, और वो पंजाब भी हुण महसूस करदा है कि सानू सारिया नू नरेंद्र भाई मोदी दे नाल जुड़ना चाहिए, वो सारा पंजाब उन्हां नाल जुड़न जा रहा है। जिहड़ी सत्ता पार्टी है आम आदमी पार्टी, उन्होंने कहा कि जो असीं 7 महीनों काम किया कभी नहीं होया इस मुल्क च। यार देखो गल मैं कहना, रोज ही मैं कहना कभी होया ही नहीं इस मुल्क च, जिन्ना इन्होंने काम कर छड़िया। इन्होंने गैंगस्टरवाद लैन दा, इन्होंने कतलो गार दिन रात हो रही है, कभी होया ही नहीं सी, लुटा खुआ हो रही कदिया हुई ही नहीं सी। बई हुण तुसी देखो कि जिस हालात दे विच नशियां नाल लोग मर रहे हैं, बई इन्होंने कमिटमेंट की सी ना कि नशे खत्म करांगे, वो हो गए। गैंगस्टरवाद खत्म करांगे, वो हो गया। रेता बजरी ते लगाम लगावांगे, वो हो गया।
ਉਹ ਜਿਨ ਲੋਕਾਂ ਸਾਰਿਆਂ ਨੂੰ ਅਸੀਂ ਨੌਕਰੀਆਂ ਦੇ ਦੇਵਾਂਗੇ ਉਹ ਹੋ ਗਿਆ, ਹਜ਼ਾਰ ਹਜ਼ਾਰ ਰੁਪਇਆ ਪੈਨਸ਼ਨ ਸਾਰੀਆਂ ਭੈਣਾਂ ਨੂੰ ਦੇ ਦੇਵਾਂਗੇ ਉਹ ਮਿਲ ਗਈਆਂ। ਉਹ ਭਾਈ ਇਹ ਤੁਹਾਨੂੰ ਮੈਂ ਗੱਲ ਕਹਾਂ, ਇਹ ਝੂਠ ਦੇ ਬਾਜ਼ਾਰ ਦੇ ਲੋਕ ਆ ਅਤੇ ਝੂਠ 'ਤੇ ਸਿਆਸਤ ਕਰਦੇ ਆ ਅਤੇ ਸੋਸ਼ਲ ਮੀਡੀਆ ਦੇ ਲੋਕ ਆ, ਇਹਨਾਂ ਦੇ ਪੱਲੇ ਨਾ ਕੁਛ ਹੈ ਨਾ ਰਹੇਗਾ। ਪਰ ਡਾਕਟਰ ਸਾਹਿਬ ਉਹ ਕਹਿ ਰਹੇ ਨੇ ਕਿ ਜੀ 7 ਮਹੀਨਿਆਂ ਤੁਸੀਂ ਦੇਖੋ ਬਹੁਤ ਸਾਰੇ ਗੈਂਗਸਟਰ ਫੜ ਲਿੱਤੇ, ਬਹੁਤ ਸਾਰੇ ਲੋਕਾਂ 'ਤੇ ਕਾਰਵਾਈ ਕਰਤੀ, ਇੰਨੇ ਜ਼ਿਆਦਾ ਅਸੀਂ ਜੇਲ੍ਹਾਂ ਤੋਂ ਮੋਬਾਈਲ ਫੜ ਲਿੱਤੇ, ਇਹ ਕੰਮ ਤਾਂ ਕਦੀ ਜ਼ਿੰਦਗੀ 'ਚ ਨਹੀਂ ਸੀ ਅਜੋ ਅਸੀਂ ਕਰ ਰਹੇ। ਉਹ ਯਾਰ ਜੇਲ੍ਹਾਂ ਦੇ ਵਿੱਚ ਮੋਬਾਈਲ ਪਹੁੰਚਾਏ ਕਿੰਨੇ? ਫਿਰ ਇਹਨਾਂ ਨੇ ਕਿੱਥੋਂ ਫੜ ਲਏ? ਲਓ ਜੀ ਇਹਨਾਂ ਨੇ ਮੋਬਾਈਲ ਫੜ ਲਏ, ਮੋਬਾਈਲ ਭੇਜੇ ਕਿੰਨੇ ਅੰਦਰ? ਫਿਰ ਭੇਜਣ ਦੀ ਜ਼ਿੰਮੇਵਾਰੀ ਕਿਹਦੀ ਹੋਈ? ਕਹਿੰਦੇ ਪਿਛਲੀਆਂ ਸਰਕਾਰਾਂ ਦੀ ਕੁਰੀਤੀਆਂ ਸੀਗੀਆਂ ਜਿਸ ਯਾਰ 8 ਮਹੀਨੇ ਹੋ ਗਏ ਭਾਈ, ਅੱਜ 8 ਮਹੀਨਿਆਂ ਦੇ ਵਿੱਚ ਇਹ ਕੀ ਛਣਕਣਾ ਫੜ ਕੇ ਬੈਠੇ? ਇਹਨਾਂ ਦੇ ਨਾ ਕੁਛ ਪੱਲੇ ਆ ਨਾ ਇਹਨਾਂ ਦੇ ਬਈ ਜੋ ਪੰਜਾਬ ਦੇ ਹਾਲਾਤ ਆ, ਕਿਸੇ ਨੂੰ ਪੁੱਛ ਕੇ ਦੇਖੋ ਕਿ ਜਦੋਂ ਘਰੋਂ ਬਾਹਰ ਕੋਈ ਨਿਆਣਾ ਕਿਸੇ ਜਾਂਦਾ ਹੈ ਤਾਂ ਮਾਂ ਉਹਦੇ ਵੱਲ ਦੂਰ ਤੱਕ ਦੇਖਦੀ ਹੈ ਕਿ ਮੇਰਾ ਨਿਆਣਾ ਚੰਗੀ ਤਰ੍ਹਾਂ ਸੇਫ ਘਰ ਆ ਜਾਏ ਅਤੇ ਕਿਤੇ ਮੇਰੀ ਧੀ ਨੂੰ ਲੁੱਟ ਖੋਹ ਨਾ ਲੈਣ, ਮੇਰੇ ਮੁੰਡੇ ਨੂੰ ਕਿਤੇ ਮਾਰ ਨਾ ਦੇਣ। ਇਸ ਹਾਲਾਤ 'ਚ ਮਾਂ ਬਾਪ ਦੁਖੀ ਹੋਇਆ ਪਿਆ, ਔਰ ਇਹ ਪਤਾ ਨਹੀਂ ਕਿਹੜਾ ਵਾਜਾ ਵਜਾਉਂਦੇ ਫਿਰਦੇ, ਨਾ ਪੱਲੇ ਹੈ ਨਹੀਂ ਕੋਈ। ਪਰਮਾਨ ਸਾਹਿਬ ਤਾਂ ਬਾਰ ਬਾਰ ਕਹਿ ਰਹੇ, ਸਟੇਟਮੈਂਟਾਂ ਦੇ ਰਹੇ, ਬਕਾਇਦਾ ਤੌਰ 'ਤੇ ਇਸ਼ਤਿਹਾਰ ਆ ਰਹੇ ਨੇ, ਵੱਡੇ ਵੱਡੇ ਇਸ਼ਤਿਹਾਰ, ਉਹ ਕਹਿ ਰਹੇ ਨੇ ਕਿ ਅਸੀਂ ਇਹ ਸਾਰਾ ਕੰਮ ਕਰ ਦਿੱਤਾ, ਰਿਕਵਰੀ ਹੋਈ ਹੈ, AK-47 ਫੜੀਆਂ ਜਾ ਰਹੀਆਂ। ਯਾਰ ਇਹ ਪੈਸਾ ਜਨਤਾ ਦਾ ਫੂਕਦੇ ਪਏ ਜੀ, ਇਹ ਮੀਡੀਆ ਦੇ ਉੱਪਰ ਫੂਕਦੇ ਆ ਪੈਸਾ, ਇਹ ਐਡਵਰਟਾਈਜਮੈਂਟ ਦੇ ਫੂਕਦੇ ਆ ਪੈਸਾ, ਇਹ ਝੂਠਾ ਆਪਣਾ ਚਿਹਰਾ ਨਕਲੀ ਚਿਹਰਾ ਸੱਚਾ ਕਰਨ ਵਾਸਤੇ ਪੈਸਾ ਫੂਕ ਰਿਹਾ। ਇਹ ਜਨਤਾ ਦਾ ਪੈਸਾ ਹੈ ਅਤੇ ਜਨਤਾ ਦੇ ਪੈਸੇ ਦਾ ਮਿਸਯੂਜ਼ ਕਰ ਰਿਹਾ। ਔਰ ਅੱਜ ਜਿਸ ਹਾਲਾਤ ਦੇ ਵਿੱਚ ਪੰਜਾਬ ਇਹ ਪਹੁੰਚ ਗਿਆ, ਅੱਜ ਕਰੀਬ 10,000 ਕਰੋੜ ਰੁਪਏ ਦਾ ਇਹਨਾਂ ਨੇ ਕਰਜ਼ਾ ਲਿਆ, ਔਰ ਜੋ ਪੰਜਾਬ ਦੇ ਹਾਲਾਤ ਪੈਦਾ ਕਰ ਦਿੱਤੇ। ਔਰ ਮੈਨੂੰ ਤਾਂ ਆਉਣ ਵਾਲੇ ਦਿਨ 'ਚ ਇਹ ਡਰ ਹੈ ਕਿ ਕਿਤੇ ਪੰਜਾਬ ਦੀ ਇਹ ਜਿਹੜੀ ਪਟਰੀ 'ਤੇ ਚੜ੍ਹੀ ਹੋਈ ਗੱਡੀ ਹੈ ਥੱਲੇ ਨਾ ਉਤਰ ਜਾਏ, ਔਰ ਕਿਤੇ ਇਹ ਨਾ ਹੋਏ ਪੰਜਾਬ 'ਚ ਪਹਿਲੇ ਫਾਈਨੈਂਸ਼ੀਅਲ ਐਮਰਜੈਂਸੀ ਲੱਗੀ ਪਈ ਹੈ, ਅਤੇ ਕਿਤੇ ਇਹ ਨਾ ਹੋਵੇ ਕਿ ਪੰਜਾਬ ਦੇ ਵਿੱਚ ਲਾ ਐਂਡ ਆਰਡਰ ਦੀ ਵੀ ਐਮਰਜੈਂਸੀ ਲੱਗੇ, ਇਹ ਮੈਨੂੰ ਡਰ ਹੈ। ਉਹ ਕਹਿੰਦੇ ਜੀ ਸਾਰੇ ਪੰਜਾਬ ਦੀ ਜ਼ਿੰਮੇਵਾਰੀ ਸਾਡੀ ਹੈ, ਪਰ ਲੋਕਾਂ ਨੇ ਸਾਨੂੰ ਫਤਵਾ ਦਿੱਤਾ, 92 ਸੀਟਾਂ ਦਿੱਤੀਆਂ, ਅਸੀਂ ਲੋਕਾਂ ਵਾਸਤੇ ਕੰਮ ਕਰ ਰਹੇ ਹਾਂ। ਯਾਰ ਤੁਸੀਂ ਫਿਕਰ ਨਾ ਕਰ, ਇਹ ਇਹਨਾਂ ਨੂੰ ਜਿਹੜਾ ਫਤਵਾ ਦਿੱਤਾ ਨਾ, ਆਹ ਫਤਵਾ ਲਾਉਣਗੇ ਜਲਦੀ ਇਹਨਾਂ ਦੇ ਉੱਪਰੋਂ। ਮੈਂ ਤੁਹਾਨੂੰ ਇਹ ਗੱਲ ਕਹਾਂ ਕਿ ਪੰਜਾਬ ਦੇ ਲੋਕ ਆ, ਪੰਜਾਬ ਦੇ ਲੋਕ ਬੜੇ ਚਾਵਾਂ ਨਾਲ ਬੁਲਾਉਂਦੇ ਆ ਜੇ ਚੰਗਾ ਕੰਮ ਕਰੋ ਤੇ, ਇਹ ਆਸ ਦੇ ਨਾਲ ਉਹਨਾਂ ਨੇ ਚਾਵਾਂ ਨਾਲ ਬੁਲਾਇਆ ਵੀ ਇਹ ਕੋਈ ਚੰਗਾ ਕੰਮ ਕਰਨਗੇ, ਅਤੇ ਜਿਹੜਾ ਚੰਗਾ ਕੰਮ ਨਾ ਕਰੇ ਅਤੇ ਫਿਰ ਪੰਜਾਬ ਦੇ ਲੋਕ ਉਹਨੂੰ ਦੂਜੀ ਤਰ੍ਹਾਂ ਭੇਜਦੇ ਆ, ਆਪਾਂ ਸਾਰੇ ਜਾਣਦੇ ਹਾਂ। ਕਿੱਦਾਂ ਭੇਜਦੇ ਯਾਰ? ਭੇਜਦੇ ਨਾ, ਫਿਰ ਤੂੰ ਕੀ ਕਹਿੰਦਾ, ਕਿਹੜਾ ਹਾਰ ਪਾ ਕੇ ਭੇਜਦੇ? ਭੇਜਦੇ ਆ ਹਾਰ ਪਾ ਕੇ ਉਹਨਾਂ ਨੂੰ। ਪਰ ਸਵਾਲ ਹੈ, ਪਰ ਸਰਕਾਰ ਦੇ ਦਾਅਵੇ ਤਾਂ ਬਹੁਤ ਵੱਡੇ ਨੇ, ਉਹ ਕਹਿੰਦੇ ਅਸੀਂ ਕੰਮ ਕਰ ਰਹੇ, ਜਨਤਾ 'ਚ ਅਵੇਲੇਬਲ ਹਾਂ, ਅਸੀਂ ਪਹਿਲੇ ਦਿਨ ਤੋਂ ਜਦੋਂ ਸਾਡੀ ਸਰਕਾਰ ਬਣੀ ਸਾਡੇ ਸਾਰੇ ਲੀਡਰ ਜਨਤਾ 'ਚ ਅਵੇਲੇਬਲ ਹੋ ਗਏ। ਯਾਰ ਮੈਂ ਕੀ ਕਹਿਣਾ ਪਿਆ ਭਾਈ ਮੇਰਿਆ, ਜਨਤਾ ਦੇ ਵਿੱਚ ਤਾਂ ਸਾਰੇ ਹੀ ਲੋਕ ਅਵੇਲੇਬਲ ਹੀ ਆ, ਬਾਹਰ ਕੌਣ ਆ? ਲੇਕਿਨ ਦੇਖਣ ਵਾਲੀ ਗੱਲ ਇਹ ਆ ਕਿ ਜਨਤਾ ਨੂੰ ਇਹ ਸਰਕਾਰ ਤੋਂ ਕੀ ਲਾਭ? ਉਹ ਕਹਿੰਦੇ ਜੀ 600 ਯੂਨਿਟ ਬੱਤੀ ਫਰੀ ਦੇ ਦਿੱਤੀ। ਯਾਰ ਸੁਰੱਖਿਅਤ ਹੋ ਗਿਆ ਪੰਜਾਬ? 600 ਯੂਨਿਟ ਬੱਤੀ ਦਾ ਕਿਹੜੀ 600 ਯੂਨਿਟ? 300 ਯੂਨਿਟ ਜਿਹੜੀ ਬਿਜਲੀ ਆ ਭਾਈ, ਇਹ ਤਾਂ ਪਹਿਲੇ ਵੀ ਸੀਗੇ, ਇਹਦੇ ਵਿੱਚ 70% ਲੋਕ ਉਹ ਸ਼ਾਮਿਲ ਆ ਜਿਨ੍ਹਾਂ ਨੂੰ ਪਹਿਲੇ ਹੀ 200 ਯੂਨਿਟ ਮਿਲਦੀ ਪਈ ਸੀ, ਔਰ 300 ਯੂਨਿਟ ਤਾਂ ਪਿਛਲੀ ਸਰਕਾਰ ਵੀ ਐਲਾਨਸ ਕਰਕੇ ਗਈ ਸੀ। ਇਹ ਉਸੇ ਨੂੰ ਇਹਨੇ ਕਾਪੀ ਪੇਸਟ ਕਰਕੇ ਚੁੱਕ ਲਿਆ, ਨਾ ਕੋਈ ਪੱਲੇ, ਨਾ ਕੋਈ ਲੈਣਾ, ਨਾ ਕੋਈ ਦੇਣਾ। ਪਰ ਭਗਵੰਤ ਮਾਨ ਦੇ ਦਾਅਵੇ ਕਰ ਰਹੇ 83% ਲੋਕਾਂ ਦੇ ਉੱਤੇ ਅਸੀਂ ਬਿਜਲੀ ਦਾ ਭਾਰ ਦੇ ਰਾਹੀਂ ਬਿੱਲ ਦਾ ਭਾਰ ਖਤਮ ਕਰਤਾ। ਮੈਨੂੰ ਇੱਕ ਗੱਲ ਦੱਸ ਭਾਈ, ਆਹ 3 ਬੰਦੇ ਆ ਨਾ ਆਪਾਂ, ਇੱਕ ਆ ਤੂੰ, ਇੱਕ ਮੈਂ, ਅਤੇ ਇੱਕ ਤੇਰਾ ਆ ਕੈਮਰਾਮੈਨ, ਇਹ ਸਾਨੂੰ ਤਿੰਨਾਂ ਨੂੰ ਬਿੱਲ ਆਇਆ ਆਪਣੇ ਘਰ ਚੈੱਕ ਕਰ ਲਈ, ਮੈਂ ਵੀ ਚੈੱਕ ਕਰ ਲਈ ਬਿੱਲ ਆਇਆ। ਆਹੋ, ਅਤੇ ਫਿਰ ਕਿਹੜੇ ਕਿੰਨੇ ਪਰਸੈਂਟ ਹੋਏ ਲੋਕ? ਪਰ ਉਹ ਕਹਿੰਦੇ ਅਸੀਂ ਆਮ ਜਨਤਾ ਦੀ ਗੱਲ ਕਰ ਰਹੇ ਹਾਂ। ਕਿਹੜੀ ਆਹੀ ਆਮ ਜਨਤਾ ਹੀ ਨਹੀਂ ਯਾਰ, ਤੂੰ ਆਮ ਜਨਤਾ ਹੀ ਨਹੀਂ ਹੈ, ਉਹ ਵਿਚਾਰਾ ਕੈਮਰਾਮੈਨ ਦੇਖ, ਤੂੰ ਵਿਚਾਰਾ ਆਮ ਜਨਤਾ ਨਹੀਂ ਹੈਗਾ, ਉਹ ਰਿਕਸ਼ੇ ਵਾਲਾ ਆਮ ਜਨਤਾ ਨਹੀਂ ਹੈਗਾ। ਉਹ ਕਹਿੰਦੇ ਉਹਨਾਂ ਦੇ ਬਿੱਲ, ਉਹ ਸਾਰਿਆਂ ਦੇ ਆਏ ਪਏ, ਮੇਰੇ ਕੋਲ ਆ ਲਿਆਉਣਾ ਉਹਨਾਂ ਨੂੰ ਕਿਹੜੇ ਮਹੱਲੇ 'ਚ? ਡਾਟਾ ਕਿਹੜਾ ਦੇ ਰਹੇ? 80-85%? ਉਹ ਯਾਰ ਫਰੋਡ ਡਾਟਾ, ਫਰੋਡ ਬੰਦੇ ਫਰੋਡ ਡਾਟਾ ਦਿੰਦੇ ਆ, ਨਾ ਕੋਈ ਡਾਟਾ, ਨਾ ਕੋਈ ਲੈਣ। ਚੱਲ ਮੇਰੇ ਨਾਲ ਇੱਕ ਮਹੱਲੇ 'ਚ ਚੱਲ, ਕਿਸੇ 'ਚ ਵੀ ਗਰੀਬ ਮਹੱਲੇ 'ਚ ਚੱਲ, ਉਹ 20 ਘਰ ਚੈੱਕ ਕਰ, ਜੇ 20 ਘਰਾਂ ਦੇ ਵਿੱਚ 15 ਜਿਨ੍ਹਾਂ ਦੇ ਬਿੱਲ ਨਾ ਠੋਕ ਕੇ ਆਏ ਹੋਣਗੇ ਫਿਰ ਗੱਲ ਕਰੀ, ਅਤੇ ਕਹਿੰਦੇ 85% ਕਰ ਦਿੱਤਾ। ਕਿਹੜੇ 85%? ਕਾਂਗਰਸ ਪਾਰਟੀ ਨੇ ਅੱਜ ਨਵੀਂ ਇਕਾਈ ਤੁਹਾਡੀ ਜਿਹੜੀ ਹੋਈ ਹੈ, ਉਹ ਕਹਿੰਦੇ ਇਹਦੇ ਨਾਲ BJP ਨੂੰ ਤਾਂ ਕੋਈ ਪੰਜਾਬ ਦੇ ਵਿੱਚ ਇੰਨੀ ਪੁੱਛ ਪੜਤਾਲ ਹੈ ਹੀ ਨਹੀਂ BJP ਦੀ। ਮੈਂ ਤੁਹਾਨੂੰ ਇਹ ਗੱਲ ਕਹੀ ਹੈ ਕਿ ਇਫਤਦਾਏ ਇਸ਼ਕ ਹੈ ਰੋਤਾ ਹੈ ਕਿਆ, ਅਭੀ ਆਗੇ ਆਗੇ ਦੇਖੀਏ ਹੋਤਾ ਹੈ ਕਿਆ। ਕੀ ਹੋਏਗਾ ਥੋੜ੍ਹਾ ਦੱਸੋ ਯਾਰ, ਹੋਏਗਾ ਇਹ ਜਿਹੜੀ ਪਾਰਲੀਮੈਂਟ ਦੀਆਂ 13 ਸੀਟਾਂ ਜਿੱਤਾਂਗੇ ਅਤੇ 117 ਸੀਟਾਂ 27 ਦੇ ਵਿੱਚ ਵੀ, 27 ਨਹੀਂ, ਪਹਿਲੇ ਪਹਿਲੇ ਪਹਿਲੇ
क्योंकि नलायक बच्चे ने भज जाना यार जल्दी, ये पहले इलेक्शन आ जाने यदा वह मैं लगता पार्लियामेंट तो भी पहले इलेक्शन आ सकता जी। पर 93 सीटां कितने किवें खत्म होणगीआं ओ यार, तो चलेगा फिर? नहीं नहीं चलेगा, ये भज जाणगे भाजपा, लोग भजा देणगे इन्हां नूं। भाजपा दे उत्ते बड़े इल्जाम ने, कहिंदे 25-25 करोड़ रुपया दे के खरीदण ते लगे सानू। यार गल छड्डना एवें की करदे फिरदे, ओह ते ओह विकण नूं तैयार सी, ओह कहिंदे सानू खरीदो, अही कल ही खरीदणा इन्हां नूं, है की समझे बई इन्हां नूं खरीद के लैणा की है। लोग इन्हां नूं पसंद ही नहीं करदे, ते जिहड़े लोग जिन्हां नूं पसंद ना करन ਉਹ ਤੇ ਕੋਈ ਮੁਫਤ ਚ ਨਾ ਲਵੇ, ਇਹਨਾਂ ਨੂੰ ਕੱਲ ਹੀ ਖਰੀਦਣਾ ਕਿਹਨੇ। ਕਿਸਾਨਾਂ ਦਾ ਬੜਾ ਵਿਰੋਧ ਹੈ, ਕਹਿੰਦੇ ਸਾਡਾ ਵਾਅਦੇ ਕਰਕੇ ਪੂਰੇ ਨਹੀਂ ਕੀਤੇ, ਬੰਦੀ ਸਿੰਘਾਂ ਦੀ ਰਿਹਾਈ ਪੂਰੀ ਨਹੀਂ ਕੀਤੀ, MSP ਦੀ ਲੀਗਲ ਗਰੰਟੀ ਨਹੀਂ ਦਿੱਤੀ, ਕਿਸਾਨਾਂ ਦਾ ਬਹੁਤ ਵਿਰੋਧ ਹੈ, ਖਾਸ ਕਰਕੇ ਪਿੰਡਾਂ 'ਚ BJP ਦਾ ਬਹੁਤ ਵਿਰੋਧ ਹੈ। ਨਹੀਂ ਨਹੀਂ ਇਦਾਂ ਦੀ ਗੱਲ ਨਹੀਂ ਹੈ, ਅਗਰ ਭਾਰਤੀ ਜਨਤਾ ਪਾਰਟੀ ਹੈ ਜਿਨ੍ਹਾਂ ਨੇ ਸਿੱਖਾਂ ਦੇ ਨਾਲ ਔਰ ਪੰਜਾਬੀਆਂ ਦੇ ਨਾਲ ਇੱਕ ਚੰਗਾ ਰਿਲੇਸ਼ਨ, ਮੈਨੂੰ ਇੱਕ ਗੱਲ ਦੱਸੋ ਵੀ ਇਹ ਪਹਿਲੇ ਵੀ ਲੰਘਾ ਸੀ, ਗੁਰੂ ਮਹਾਰਾਜ ਦਾ ਲਾਂਘਾ ਕਿਹਨੇ ਖੋਲਿਆ? ਲਾਲ ਕਿਲੇ ਦੇ ਉੱਪਰ ਸਵਾਏ ਤਿਰੰਗੇ ਤੋਂ ਇਲਾਵਾ ਕਦੀ ਕੋਈ ਝੰਡਾ ਨਹੀਂ ਝੂਲ ਸਕਦਾ, ਅਤੇ ਬਈ ਗੁਰੂ ਮਹਾਰਾਜ ਦੇ ਤਿਰੰਗੇ ਨਹੀਂ ਬਲਕਿ ਗੁਰੂ ਮਹਾਰਾਜ ਦੇ ਕੇਸਰੀ ਝੰਡੇ ਪੂਰੇ ਲਾਲ ਕਿਲੇ 'ਚ ਲਹਿਰਾਏ ਗਏ ਕਿ ਨਹੀਂ? ਅਤੇ ਉੱਥੇ ਪ੍ਰਧਾਨ ਮੰਤਰੀ ਆ ਕੇ ਮੱਥਾ ਟੇਕੇ, ਔਰ ਜਿਹੜੇ ਸਾਡੇ ਸ਼ਹੀਦ ਹੋਏ ਲਾਲ ਹੈ ਬਈ ਉਹਨਾਂ ਦੇ ਨਾਂ ਦੇ ਉੱਪਰ ਬਾਲ ਦਿਵਸ ਇਹ ਕਿਸੇ ਨੇ ਕਦੀ ਰੱਖਿਆ ਸੀ? ਅਤੇ ਇਹ ਕਹਿਣਾ ਪੰਜਾਬ ਦੇ ਨਾਲ ਰਿਲੇਸ਼ਨ ਜਿੰਨਾ ਚੰਗਾ ਅਤੇ ਜਿੰਨਾ ਸੈਂਟੀਮੈਂਟਲ ਨਰਿੰਦਰ ਮੋਦੀ ਦਾ ਸ਼ਾਇਦ ਕਿਸੇ ਦਾ ਨਹੀਂ ਹੈਗਾ। ਬੰਦੀ ਸਿੰਘਾਂ ਦੀ ਰਿਹਾਈ ਕਿਉਂ ਨਹੀਂ ਕਰ ਰਹੇ? ਉਹ ਯਾਰ ਗੱਲ ਸੁਣੇ, ਕਾਨੂੰਨੀ ਪਹਿਲੂ ਹੈਗਾ ਭਾਈ, ਉਹ ਕਹਿੰਦੇ ਸਜ਼ਾਵਾਂ ਪੂਰੀਆਂ ਹੋ ਚੁੱਕੀਆਂ ਬਈ, ਗੱਲ ਨਹੀਂ ਸਮਝਿਆ, ਇਹ ਕਾਨੂੰਨੀ ਪਹਿਲੂ ਹੈ, ਕੋਰਟ ਕਚਹਿਰੀਆਂ ਦੇ ਮਾਮਲੇ ਆ, ਇਹਦੇ 'ਚ ਮੈਂ ਕੁਛ ਨਹੀਂ ਸ਼ਬਦ ਬੋਲ ਸਕਦਾ ਕਿਉਂਕਿ ਇਹਦੇ ਨਾਲ ਕਿਸੇ ਦਾ ਕੁਛ ਨਹੀਂ। ਕੋਰਟ ਆਪਣਾ ਕੰਮ ਕਰਦਾ ਹੈ, ਕਾਨੂੰਨ ਆਪਣਾ ਕੰਮ ਕਰਦਾ ਹੈ, ਔਰ ਅਸੀਂ ਇਹ ਚਾਹੁੰਦੇ ਹਾਂ ਵੀ ਜਿਹੜੇ ਵੀ ਕੋਈ ਬੇਦੋਸ਼ੇ ਹੈ ਚਾਹੇ ਕਿਸੇ ਵੀ ਧਰਮ ਦੇ ਕਿਉਂ ਨਾ ਹੋਣ, ਅਸੀਂ ਬੰਦੀ ਸਿੰਘ ਕਿਉਂ ਕਹਿੰਦੇ ਹਾਂ? ਅਸੀਂ ਤਾਂ ਬੰਦੀ ਹਿੰਦੂ ਵੀ ਕਹਿੰਦੇ ਹਾਂ, ਬੰਦੀ ਦਲਿਤ ਵੀ ਕਹਿੰਦੇ ਹਾਂ, ਬੰਦੀ ਕ੍ਰਿਸਚਨ ਵੀ ਕਹਿੰਦੇ ਹਾਂ, ਬੰਦੀ ਮੁਸਲਮਾਨ ਵੀ ਕਹਿੰਦੇ ਹਾਂ, ਅਸੀਂ ਕਹਿੰਦੇ ਜਿਹੜੇ ਵੀ ਕੋਈ ਬੰਦੀ ਜਿਨ੍ਹਾਂ ਦਾ ਦੋਸ਼ ਕੋਈ ਨਹੀਂ ਉਹ ਸਾਰੇ ਛੁੱਟ ਰਹੇ, ਕਹਿੰਦੇ ਸਾਰੇ ਛੁੱਟ ਚੁੱਕੇ, ਸਿਰਫ ਬੰਦੀ ਸਿੰਘ ਹੀ ਨਹੀਂ ਛੱਡੇ ਜਾ ਰਹੇ। ਮੈਂ ਤੁਹਾਨੂੰ ਇਹ ਗੱਲ ਕਹੀ ਹੈ ਕਿ ਤੁਸੀਂ ਥੋੜ੍ਹੇ ਦਿਨ ਖਲੋ ਜਾਓ, ਮੈਂ ਜਿਹੜੀ ਤੁਹਾਨੂੰ ਬਾਰ ਬਾਰ ਗੱਲ ਕਹਿ ਰਿਹਾ ਕਿ ਭਾਈ ਬਹੁਤ ਸਾਰੀਆਂ ਚੀਜ਼ਾਂ ਦੇ ਕੰਮ ਹੋ ਰਿਹਾ ਔਰ ਬਹੁਤ ਸਾਰੀਆਂ ਨਵੇਂ ਪੈਂਡੇ ਅਸੀਂ ਪਾਵਾਂਗੇ। ਅਕਾਲੀ ਦਲ ਨਵਾਂ ਵਿਰੋਧੀ ਹੈ ਭਾਜਪਾ ਦਾ, ਇਸ ਵੇਲੇ ਕਿਸੇ ਸਾਥੀ ਹੁੰਦੇ ਸੀ ਪਰ ਹੁਣ ਅੱਜ ਕੱਲ੍ਹ ਵਿਰੋਧ 'ਚ ਬਹੁਤ ਜ਼ਿਆਦਾ ਅਕਾਲੀ ਦਲ। ਮੁਸ਼ਕਿਲ ਇਸ ਗੱਲ ਦੀ ਹੈ ਕਿ ਹੁਣ BJP ਵਾਲੇ ਪਾਸੇ ਨਾ ਲੋਕਾਂ ਦੀ ਦੌੜ ਲੱਗ ਗਈ ਹੋ, ਅਕਾਲੀ ਦਲ ਦੇ ਵਿੱਚੋਂ ਜਿਸ ਤਰੀਕੇ ਨਾਲ ਤੁਸੀਂ ਦੇਖ ਰਹੇ ਹੋ ਵਿਗਾੜ ਪੈ ਗਿਆ, ਅਕਾਲੀ ਦਲ ਦੇ ਵਿੱਚ ਜਿਸ ਤਰ੍ਹਾਂ ਟੁੱਟ ਭੱਜ ਸ਼ੁਰੂ ਹੋ ਗਈ, ਅਕਾਲੀ ਦਲ ਦੇ ਵਿੱਚ ਜਿਸ ਤਰ੍ਹਾਂ ਬਗਾਵਤਾਂ ਹੋ ਰਹੀਆਂ, ਇਸ ਤਰ੍ਹਾਂ ਆਮ ਆਦਮੀ ਪਾਰਟੀ ਦਾ ਬਹੁਤ ਵੱਡਾ ਗਰੁੱਪ ਵੀ ਟੁੱਟ ਰਿਹਾ, ਅਕਾਲੀ ਦਲ ਦਾ ਵੀ ਬਹੁਤ ਵੱਡਾ ਗਰੁੱਪ ਟੁੱਟ ਰਿਹਾ, ਕਾਂਗਰਸ ਦਾ ਆਲਰੇਡੀ ਟੁੱਟ ਚੁੱਕਾ ਹੈ, ਹੋਰ ਵੀ ਵੱਡਾ ਗਰੁੱਪ ਟੁੱਟਣ ਜਾ ਰਿਹਾ ਹੈ, ਔਰ ਤੁਸੀਂ ਦੇਖੋਗੇ ਕਿ ਇਹ ਸਾਰੇ ਦੇ ਸਾਰੇ ਲੋਕ ਜਿਹੜੇ ਚੰਗੇ ਹੋਣਗੇ ਨਾ, ਹੈ ਨਾ, ਉਹ ਜਿਹੜਾ ਘਟੀਆ 2 ਨੰਬਰ ਦਾ ਮਾਲ ਉੱਧਰ ਰਹੇਗਾ, ਜਿਹੜਾ ਵਧੀਆ ਮਾਲ ਹੈ ਨਾ ਚੰਗਾ ਬੰਦਾ। ਪਰ BJP ਕੋਲ ਆਪਣਾ ਕੈਡਰ ਨਹੀਂ ਹੈ ਨਾ ਕਿ ਆਪਣੇ ਦਮ ਦੇ? ਅਰੇ ਸਾਰਾ ਪੰਜਾਬ ਕੈਡਰ ਹੀ ਹੈ BJP ਦਾ, ਇਹਦੇ 'ਚ ਕੀ ਹੈ? ਜਿਹੜੇ ਲੋਕ ਹੈ ਬਾਹਰ ਦੀ ਪਾਰਟੀਆਂ ਤੋਂ ਚੰਗੇ, ਯਾਰ ਚੰਗੇ ਬੰਦੇ ਸਾਰਿਆਂ 'ਚ ਹੁੰਦੇ ਆ ਨਾ, ਅਤੇ ਚੰਗੇ ਬੰਦੇ ਉਹ ਮਾੜੇ ਬੰਦਿਆਂ ਨੂੰ ਛੱਡ ਕੇ ਇੱਧਰ ਆਉਣਾ ਚਾਹੁੰਦੇ, ਅਤੇ ਬਾੜੀ ਗੱਲ ਕੀ ਹੈ, ਉਹ ਚੰਗੇ ਬੰਦੇ ਆਉਣ ਉਹਨਾਂ ਦਾ ਸਵਾਗਤ ਹੈ। ਕਿਹੜੇ ਕਿਹੜੇ ਚੰਗੇ ਬੰਦੇ ਕੁਛ ਨਾ, ਉਹ ਚੰਗੇ ਬੰਦੇ ਜਿਹੜੇ ਸ਼ਾਮਿਲ ਹੋ ਰਹੇ ਆ ਸਾਰੇ ਚੰਗੇ ਹੋ ਰਹੇ ਹੋਣ ਨਾ, ਕਿਹੜੇ ਕਿਹੜੇ ਹੈਗੇ ਕੋਈ ਨਾਮ? ਬੜੀ ਗੱਲ ਨਹੀਂ ਸਮਝਦੇ ਵੀ ਆਹ ਜਿਹੜੇ ਹੋ ਰਹੇ ਆ, ਮੈਂ ਤੁਹਾਨੂੰ ਇਹ ਕਿਹਾ ਕਿ ਬੜੇ ਚੰਗੇ ਬੰਦੇ ਹੋ ਰਹੇ ਆ ਕਿਉਂਕਿ ਬੜੀ ਲੰਬੀ ਲਾਈਨ ਆ ਨਾ ਯਾਰ, ਦੇਖ ਲਾਈਨ ਹੋਏ ਨਾ ਛੋਟੀ ਜੀ, ਆਹ ਮੈਂ 2-4-5-10 ਦਾ ਨਾਂ ਲਗਾ ਤੁਹਾਨੂੰ ਗਣਾ ਵੀ ਦਿਆਂ, ਇੱਥੇ ਜੋ ਹਜ਼ਾਰਾਂ ਦੀ ਤਾਦਾਦ 'ਚ ਲਾਈਨ ਲੱਗੀ ਪਈ ਹੋ, ਕੀ ਸਮਝੇ, ਅਤੇ ਇਹ ਬੜੇ ਆ ਜਾਣੇ। ਰਾਜਾ ਵੜਿੰਗ ਕਹਿੰਦੇ ਮੈਂ ਪਾਰਟੀ ਨੂੰ ਨਵੀਂ ਦਿਸ਼ਾ ਦੇ ਦਿੱਤੀ ਹੈ। ਚਲੋ ਕੋਈ ਨਹੀਂ ਯਾਰ, ਉਹ ਦਵੇ ਜਮ ਜਮ ਦਵੇ, ਜਿਹੜੀ ਕੋਈ ਦਿਸ਼ਾ ਬੰਦੇ ਕੋਲ ਹੁੰਦੀ ਉਹ ਹੀ ਦਿੰਦਾ ਨਾ, ਅਤੇ ਜੇ ਉਹਦੀ ਚੰਗਾ ਦਿਸ਼ਾ ਹੈ ਤਾਂ ਉਹ ਚੰਗਾ ਲੋਕ ਸਮਝਣਗੇ, ਮਾੜੀ ਦਿਸ਼ਾ ਤਾਂ ਮਾੜਾ ਸਮਝਣਗੇ। ਨਵਜੋਤ ਸਿੰਘ ਸਿੱਧੂ ਵੀ ਨਾਰਾਜ਼ ਰਹਿੰਦੇ ਪਾਰਟੀ ਤੋਂ, ਦੇਖੋ ਤੁਸੀਂ ਬਹੁਤ ਨਜ਼ਦੀਕੀ, ਇਸ ਕਰਕੇ ਤੁਹਾਨੂੰ ਸਵਾਲ ਪੁੱਛਿਆ ਕਿ ਜਦੋਂ ਉਹਨਾਂ ਨੇ ਕਾਂਗਰਸ ਪਾਰਟੀ 'ਚ ਆਏ ਸੀ ਨਾ, ਤਾਂ ਕਿਹਾ ਜਾਂਦਾ ਹੈ ਕਿ ਡਾਕਟਰ ਰਾਜਕੁਮਾਰ ਵੇਰਕਾ ਦਾ ਬਹੁਤ ਵੱਡਾ ਰੋਲ ਸੀ ਉਹਨਾਂ ਨੂੰ ਮਨਾਉਣ ਦੇ ਵਿੱਚ, ਕਾਂਗਰਸ ਲਿਆਉਣ ਦੇ ਵਿੱਚ। ਦੇਖੋ ਮੈਂ ਇਹ ਗੱਲ ਕਹਿੰਦਾ ਕਿ ਹਰ ਸ਼ਖਸ ਦੀ ਆਪਣੀ ਰਾਜਨੀਤੀ ਹੁੰਦੀ ਹੈ ਔਰ ਪਸੰਦ ਨਾ ਪਸੰਦ ਵੀ ਹੁੰਦੀ ਹੈ, ਔਰ ਨਵਜੋਤ ਸਿੰਘ ਸਿੱਧੂ ਦੀ ਆਪਣੀ ਸੋਚ ਹੈ, ਆਪਣੀ ਸੋਚ ਦਾ ਮਾਲਿਕ ਹੈ। ਅੱਜ ਕਿਉਂਕਿ ਉਹ ਜੇਲ੍ਹ 'ਚ ਹੈ, ਸਜ਼ਾ ਪੂਰੀ ਕਰ ਰਿਹਾ ਹੈ, ਔਰ ਮੈਂ
ਤੇ ਬਈ ਉਹਦੇ ਉਜਵਲ ਭਵਿੱਖ ਦੀ ਕਾਮਨਾ ਕਰਦਾ ਹੈ ਮੇਰਾ ਦੋਸਤ ਹੈ ਇਹ ਸੱਚ ਗੱਲ ਹੈ ਐਸੇ ਕਰਕੇ ਤੁਹਾਨੂੰ ਮੈਂ ਤਾਂ ਇਹ ਗੱਲ ਕਹਿਆ ਕਿ ਮੈਂ ਉਹਨਾਂ ਦੇ ਉਜਵਲ ਭਵਿੱਖ ਦੀ ਕਾਮਨਾ ਕਰਦਾ ਹਾਂ ਲੇਕਿਨ ਜਿੱਥੇ ਤੱਕ ਪਾਰਟੀ ਦਾ ਸਟੈਂਡ ਹੈ ਜਾਂ ਪਾਰਟੀ ਦਾ ਮਾਮਲਾ ਹੈ ਪਾਰਟੀ ਆਪਣਾ ਕੰਮ ਕਰਦੀ ਹੈ ਦੋਸਤੀ ਮੇਰੀ ਉਹਨਾਂ ਨਾਲ ਇੱਕ ਪਾਸੇ ਹੈ ਲੇਕਿਨ ਅਸੀਂ ਉਮੀਦ ਕਰਦੇ ਹਾਂ ਕਿ ਉਹ ਚੰਗੇ ਰਾਹ ਦੇ ਉੱਪਰ ਆਉਣ ਔਰ ਚੰਗੀ ਤਰ੍ਹਾਂ ਕੰਮ ਕਰਨ ਚੰਗਾ ਰਾਹ ਕਿਹੜਾ ਕਿਹੜੀ ਪਾਰਟੀ ਦਾ ਚੰਗਾ ਰਾਹ ਕੋਈ ਬਈ ਉਹ ਖੁਦ ਤੈਅ ਕਰਨ ਉਹਨੇ ਦੇਖਣਾ ਤੁਹਾਡੇ ਵੱਲੋਂ ਵੈਲਕਮ ਹੈ ਉਹਨਾਂ ਨੂੰ ਬਈ ਮੇਰੇ ਵੱਲੋਂ ਤੇ ਭਾਈ ਵੈਲਕਮ ਹੀ ਹੈ ਇਹ ਪਾਰਟੀ ਨੇ ਦੇਖਣਾ ਹੈ ਸਾਰਾ ਕੁਝ ਮੈਂ ਥੋੜੀ ਦੇਖਣਾ ਤੁਹਾਡੇ ਸਿਰ ਤੇ ਮੁੰਡਿਆਂ ਤੇ ਜ਼ਿੰਮੇਵਾਰੀ ਦਿੱਤੀ ਗਈ ਕਿਉਂਕਿ ਨਵਜੋਤ ਸਿੰਘ ਸਿੱਧੂ ਦੇ ਬਹੁਤ ਕਰੀਬੀ ਹੋ ਇਹ ਤੁਸੀਂ ਮੰਨਦੇ ਹੋ ਤੁਸੀਂ ਆਪ ਖੁਦ ਵੀ ਕਿਹਾ ਯਾਰ ਜਿਹੜੀ ਮੈਂ ਗੱਲ ਕਹਿਣਾ ਭਾਈ ਮੇਰਿਆ ਬਈ ਹੁਣ ਸਾਰੇ ਹੀ ਆਉਣਾ ਚਾਹੁੰਦੇ ਆ ਔਰ ਮੈਨੂੰ ਉਮੀਦ ਹੈ ਕਿ ਅਗਰ ਨਵਜੋਤ ਸਿੰਘ ਸਿੱਧੂ ਇਸ ਗੱਲ ਨੂੰ ਪਹਿਚਾਨ ਕਰ ਲੈਣ ਅਹਿਸਾਸ ਕਰ ਲੈਣ ਕਿ ਜਿਹੜੀ ਉਹਨਾਂ ਨੇ ਸ਼ਾਇਦ ਗਲਤੀ ਉਹ ਮਹਿਸੂਸ ਕਰਦੇ ਹੋਣਗੇ ਕਿ ਬੀਜੇਪੀ ਛੱਡ ਕੇ ਗਲਤੀ ਕੀਤੀ ਹੈ ਤਾਂ ਮੈਨੂੰ ਲੱਗਦਾ ਕਿ ਜੋ ਆਪਣੀ ਗਲਤੀ ਸੁਧਾਰਨ ਤਾਂ ਚੰਗੀ ਗੱਲ ਆ ਜਾਣ ਗਲਤੀ ਸੁਧਾਰਨੀ ਚਾਹੀਦੀ ਆ ਜਾਣਾ ਚਾਹੀਦਾ ਆ ਜਾਣਾ ਚਾਹੀਦਾ ਆ ਜਾਣਾ ਭਾਜਪਾ ਚ ਘਰ ਵਾਪਸੀ ਕਰਾਓਗੇ ਤੁਸੀਂ ਮੈਂ ਤੁਹਾਨੂੰ ਇਹ ਗੱਲ ਕਹੀ ਹੈ ਕਿ ਰਾਜਕੁਮਾਰ ਵੇਰਕਾ ਵਕੀਲ ਬਣ ਕੇ ਸਿੱਧੂ ਦੀ ਲੜਾਈ ਪਹਿਲੇ ਉਹ ਨਵਜੋਤ ਸਿੰਘ ਸਿੱਧੂ ਹੋਰੀ ਕਿਸੇ ਗੱਲ ਦੀ ਆਪਣੀ ਇੱਛਾ ਤੇ ਪ੍ਰਗਟ ਕਰਨਾ ਆਪਣੀ ਇਸ ਗੱਲ ਵਾਸਤੇ ਉਹ ਦੱਸਣ ਤੇ ਸਹੀ ਜਦ ਤੱਕ ਉਹ ਕੋਈ ਗੱਲ ਨਹੀਂ ਕਰਦੇ ਤਦ ਤੱਕ ਕੋਈ ਆਦਮੀ ਕੀ ਕਰ ਸਕਦਾ ਯਾਰ ਗਲਤੀ ਮੰਨਣ ਆਪਣੀ ਮੈਂ ਤੁਹਾਨੂੰ ਇਹ ਗੱਲ ਕਹਿ ਰਿਹਾ ਕਿ ਉਹ ਮਹਿਸੂਸ ਕਰਦੇ ਹੋਣਗੇ ਕਿ ਬੀਜੇਪੀ 'ਚ ਮੈਨੂੰ ਲੱਗਦਾ ਕਿ ਉਹਨਾਂ ਨੂੰ ਜ਼ਿਆਦਾ ਇੱਜ਼ਤ ਸੀਗੀ ਉਹਨਾਂ ਨੂੰ ਜ਼ਿਆਦਾ ਰਿਸਪੈਕਟ ਸੀਗੀ ਹਨਾ ਅਤੇ ਉਹ ਜਿਸ ਵਕਤ ਅਸੀਂ ਹਾਲਾਂਕਿ ਮੈਂ ਵੀ ਉਹ 'ਚ ਸ਼ਾਮਿਲ ਹੈ ਉਹਨਾਂ ਨੂੰ ਰਿਕੁਐਸਟ ਕਰਨ 'ਚ ਲੇਕਿਨ ਮੈਂ ਇਹ ਮਹਿਸੂਸ ਕਰਦਾ ਹਾਂ ਕਿ ਉਹਨਾਂ ਨੂੰ ਸ਼ਾਇਦ ਜਿੰਨੀ ਬੀਜੇਪੀ 'ਚ ਰਿਸਪੈਕਟ ਮਿਲੀ ਸੀ ਉਨੀ ਕਾਂਗਰਸ 'ਚ ਸ਼ਾਇਦ ਨਹੀਂ ਮਿਲੀ ਤਾਂ ਤੁਸੀਂ ਵਕਾਲਤ ਕਰੋਗੇ ਜੀ ਮੈਂ ਵਕਾਲਤ ਨਹੀਂ ਮੈਂ ਇੱਛਾ ਪ੍ਰਗਟ ਕਰੂੰਗਾ ਕਿ ਉਹ ਜ਼ਰੂਰ ਆਉਣ ਨਵਜੋਤ ਸਿੰਘ ਸਿੱਧੂ ਜ਼ਰੂਰ ਇੱਕ ਆਖਰੀ ਸਵਾਲ ਲਵਾਂਗਾ ਗੁਜਰਾਤ ਇਲੈਕਸ਼ਨ 'ਚ ਵੀ ਗਏ ਕੇਜਰੀਵਾਲ ਸਾਹਿਬ ਨੇ ਬਹੁਤ ਦਾਅਵੇ ਕੀਤੇ ਉੱਥੇ ਕੀ ਸਮਝਦੇ ਹੋ ਕਿ ਕੇਜਰੀਵਾਲ ਉੱਥੇ ਤੁਹਾਡੇ ਵਾਸਤੇ ਇੱਕ ਬਹੁਤ ਵੱਡਾ ਚੈਲੰਜ ਹੈ ਲੈ ਉਹ ਜ਼ਮਾਨਤ ਲੱਭਣੀ ਕੋਈ ਨਹੀਂ ਉਹ ਕੇਜਰੀਵਾਲ ਲੱਭਣ ਡਿਆ ਜੀ ਇੱਕ ਮੈਨੂੰ ਇੱਕ ਗੱਲ ਦੱਸ ਭਾਈ ਲੋਕਾਂ ਨੇ ਇਹਨਾਂ ਨੂੰ ਪਛਾਣਿਆ ਪੰਜਾਬ ਤੋਂ ਪੰਜਾਬ ਦੇ ਹਾਲਾਤ ਨੂੰ ਵੇਖ ਕੇ ਪਹਿਲੇ ਹਰਿਆਣਾ ਘਬਰਾਇਆ ਹਰਿਆਣੇ ਦੇ ਵਿੱਚ ਇਲੈਕਸ਼ਨ ਸੀ ਬਾਈ ਇਲੈਕਸ਼ਨ ਲੋਕਾਂ ਨੂੰ ਪਤਾ ਲੱਗ ਗਿਆ ਕਿ ਇਹ ਫਰੌਡ ਆਦਮੀ ਹੈ ਲੋਕਾਂ ਨੇ ਉੱਥੇ ਜ਼ਮਾਨਤ ਜ਼ਬਤ ਕਰਾਈ ਇਹਨੂੰ ਔਕਾਤ ਦਿਖਾਈ ਕੇਜਰੀਵਾਲ ਨੂੰ ਔਰ ਇਹਦਾ ਕੈਂਡੀਡੇਟ 3000 ਸਿਰਫ ਵੋਟ ਲੈ ਕੇ ਗਿਆ ਜੀ ਉੱਥੋਂ ਅਤੇ ਹਿਮਾਚਲ ਦੇ ਵਿੱਚ ਜਦੋਂ ਗਿਆ ਹਿਮਾਚਲ ਦੇ ਵਿੱਚ ਪੰਜਾਬ ਦੇ ਲੋਕ ਚਲੇ ਗਏ ਉਹ ਲੋਕ ਜਾ ਕੇ ਉੱਥੇ ਪਿੱਟਣ ਲੱਗੇ ਹਾਇਆ ਸ਼ੇਰਾ ਕੋਈ ਨਹੀਂ ਤੇਰਾ ਇੱਥੋਂ ਨਿਕਲ ਉੱਥੋਂ ਭੱਜ ਗਿਆ ਹੱਟੀ ਬੰਦ ਕਰਕੇ ਅਤੇ ਉਹ ਹਰਿਆਣੇ 'ਚੋਂ ਭੱਜ ਗਿਆ ਉਹ ਹਿਮਾਚਲ 'ਚੋਂ ਭੱਜ ਗਿਆ ਉਹ ਗੁਜਰਾਤ ਜਾ ਕੇ ਇਹਨੇ ਝੂਠ ਬੋਲਣ ਦੀ ਕੋਸ਼ਿਸ਼ ਕੀਤੀ ਅਤੇ ਉੱਥੇ ਵੀ ਮੈਂ ਗਿਆ ਸੀ ਉੱਥੇ ਤੇ ਉੱਥੇ ਉਹਨੂੰ ਭਜਾ ਕੇ ਆਇਆ ਹੀ ਤੈਨੂੰ ਮੈਂ ਦੱਸਦਾ ਉਹ ਤੇ ਉਹ ਪੰਜਾਬ ਦੀ ਦਵਾਈ ਉਹ ਨਹੀਂ ਦੇਖੀ ਮੈਂ ਤੈਨੂੰ ਗੱਲ ਦੱਸਾਂ ਉਹ ਕਹਿੰਦੇ ਪੰਜਾਬ ਜਿਹੜੀਆਂ 2-4 ਸੀਟਾਂ ਹੋ ਸਕਦਾ ਹੈ ਆਨ ਉਹ ਇਹਦੇ ਮੂੰਹ ਤੋਂ ਨਹੀਂ ਆ ਰਹੀਆਂ 2-4 ਸੀਟਾਂ ਮੈਂ ਕਹਿ ਰਿਹਾ ਉਹ ਸ਼ਾਇਦ ਉਹ ਜਿਹੜੇ ਕੈਂਡੀਡੇਟ ਉੱਥੇ ਹੋਣਗੇ ਜਿਹੜੀ ਪਾਰਟੀਆਂ ਤੋਂ ਨਾਰਾਜ਼ ਹੋ ਕੇ ਜਾਂ ਜਿਹਨਾਂ ਦਾ ਆਪਣਾ ਆਧਾਰ ਹੋਏਗਾ ਉਹ ਆਪਣੇ ਪੈਰਾਂ ਦੇ ਉੱਪਰ ਆਪਣੇ ਮੋਢਿਆਂ 'ਤੇ ਲੜਾਈ ਲੜ ਕੇ ਜਿੱਤਣਗੇ ਕੇਜਰੀਵਾਲ ਦੇ ਉੱਪਰ ਕੋਈ ਨਹੀਂ ਜਿੱਤ ਸਕਦਾ ਇੱਕ ਮਜ਼ਬੂਤ ਦਾਅਵੇਦਾਰ ਦੇ ਤੌਰ 'ਤੇ ਸਮਝਦੇ ਹੋ ਕੇਜਰੀਵਾਲ ਮੈਂ ਸਭ ਤੋਂ ਨਖੇਧ ਦਾਅਵੇਦਾਰ ਕਹਿੰਦਾ ਉਹਨੂੰ ਕਾਰਨ ਪਰ ਉਹ ਕਹਿੰਦੇ ਸੀ ਆਮ ਆਦਮੀ ਦੀ ਗੱਲ ਯਾਰ ਜਿਹੜਾ ਬੰਦਾ ਨਲਾਇਕ ਹੋਏ ਨਖੇਧ ਤਾਂ ਮੈਂ ਨਖੇਧ ਨਹੀਂ ਕਹਿਣਾ ਉਹਨੂੰ ਤੋ ਉਹ ਕਿਹਦੇ ਵਾਸਤੇ ਕਿਹੜਾ ਦਾਵਾ ਉਹਨੇ ਕਰਨਾ ਕਹਿੰਦੇ ਮੈਂ ਤੇ ਆਮ ਜਨਤਾ ਦੀ ਗੱਲ ਕਰਦਾ ਓ ਯਾਰ ਕਿਹੜੀ ਆਮ ਜਨਤਾ ਗੱਲ ਸੁਣ ਲੈ ਭਾਈ ਮੇਰਿਆ ਗੱਲ ਆ ਆਮ ਜਨਤਾ ਦੀ ਗੱਲ ਕੀ ਕਰਨੀ ਜਿਹੜਾ ਬੰਦਾ ਆਮ ਜਨਤਾ ਦੇ ਸਟਰਗਲ 'ਚੋਂ ਨਿਕਲਿਆ ਸੀਗਾ ਜਦੋਂ ਅੰਨੇ ਹਜ਼ਾਰਿਆਂ ਦੀ ਮੂਵਮੈਂਟ ਸੀ ਉਸ ਮੂਵਮੈਂਟ ਦੇ ਵਿੱਚੋਂ ਇਹ ਨਿਕਲਿਆ ਸੀ ਅਤੇ ਜਿਹਨੂੰ ਉਹ ਆਪਣਾ ਗੁਰੂ ਕਹਿੰਦਾ ਸੀ ਉਹਦਾ ਗੁਰੂ ਕਹਿੰਦਾ ਸੀ ਇਹ ਮੈਨੂੰ ਵੀ ਧੋਖਾ ਦੇ ਕੇ ਆਇਆ ਸੀ ਅਤੇ ਜਿਹੜਾ ਬੰਦਾ ਆਪਣੇ ਗੁਰੂ ਨੂੰ ਧੋਖਾ ਦੇ ਕੇ ਆਇਆ ਹੋਵੇ ਉਹ ਜਨਤਾ ਨੂੰ ਇਨਸਾਫ਼ ਨਹੀਂ ਦੇ ਸਕਦਾ ਉਹ ਜਨਤਾ ਨੂੰ ਇਨਸਾਫ਼ ਨਾ ਉਹਨੇ ਦਿੱਤਾ ਨਾ ਦੇ ਸਾਥੀ ਉਹਨਾਂ ਦਾ ਇੱਕ ਜੇਲ੍ਹ 'ਚ ਆ ਕਹਿੰਦੇ ਸੀ ਉਹ ਸਾਡਾ ਭਗਤ ਸਿੰਘ ਉਹ ਯਾਰ ਗੱਲ ਸੁਣ ਲੈ ਉਹਨਾਂ ਦਾ ਭਗਤ ਸਿੰਘ ਜੇਲ੍ਹ 'ਚ ਹੈ ਉਹ ਮੈਂ ਤੁਹਾਨੂੰ ਇਹ ਗੱਲ ਕਹਾਂ ਭਗਤ ਸਿੰਘ ਦੀ ਜੁੱਤੀ ਵਰਗਾ ਨਹੀਂ ਹੋਏਗਾ ਭਗਤ ਸਿੰਘ ਲੱਭਣ ਡਿਆ ਉਹ ਭਗਤ ਸਿੰਘ ਬਣਾਈ ਫਿਰਦਾ ਆ ਉਹ ਆਪ ਵੀ ਭਗਤ ਸਿੰਘ ਦੀ ਜੁੱਤੀ ਵਰਗਾ ਨਹੀਂ ਹੋਰ ਦੱਸ ਉਹ ਕਹਿੰਦੇ ਸਾਡੇ ਰੋਲ ਮਾਡਲ ਨੇ ਉਹ ਯਾਰ ਰੋਲ ਮਾਡਲ ਕਹਿਣਾ ਤੇ ਕਹਿਣਾ ਕਿ ਸਾਡੇ ਭੈਣ ਜਿਹੜੇ ਉਹ ਜਿਨ੍ਹਾਂ ਨੇ ਬੰਦਿਆਂ ਨੇ ਗੜਬੜ ਕੀਤੀ ਉਹ ਬੰਦੇ ਉਹ ਕਿਹੜੇ ਬੰਦੇ ਗਲਤ ਜੇਲ੍ਹ ਦੇ ਵਿੱਚ ਉਹ ਕਹਿੰਦੇ ਮਸਾਜ ਕਰਾ ਰਹੇ ਨੇ ਉਹ ਯਾਰ ਮਸਾਜ ਕਰਾ ਰਹੇ ਹੁਣ ਮੈਂ ਤੈਨੂੰ ਕੀ ਦੱਸਾਂ ਯਾਰ ਇੱਕ ਗੱਲ ਤੇ ਦੱਸ ਮੈਨੂੰ ਬਈ ਇਹਨਾਂ ਨੂੰ ਜਿਹੜੇ ਰੇਪ ਕਰਨ ਵਾਲੇ ਹੈਗੇ ਆ ਉਹ ਮਸਾਜ ਕਰਾਉਣ ਨੂੰ ਲੱਭਦੇ ਆ ਉਹ ਤੋਂ ਕੀ ਲੈਣਾ ਰੇਪ ਕਰਾਉਣ ਅੱਗੋਂ ਮਸਾਜ ਕਰਾ ਕੇ ਇਹਨੇ ਮੈਨੂੰ ਤਾਂ ਸਮਝ ਨਹੀਂ ਲੱਗੀ ਦੀ ਗੱਲ ਦੀ ਜਿੰਨੇ ਰੇਪਿਸਟ ਹੈ ਉਹਨੂੰ ਬੁਲਾ ਕੇ ਮਸਾਜ ਕਰਾਉਂਦਾ ਫਿਰਦਾ ਆਖਰੀ ਸਵਾਲ ਬੀਜੇਪੀ ਦਾ ਹੁਣ ਲਕਸ਼ ਕੀ ਹੋਏਗਾ ਸਭ ਤੋਂ ਪਹਿਲਾਂ ਕਿ ਨਵੀਂ ਇਕਾਈ ਤੁਹਾਡੀ ਅਰੇ ਬੀਜੇਪੀ ਦਾ ਲਕਸ਼ ਬੜਾ ਸਿੱਧਾ ਅਤੇ ਸਾਫ਼ ਮੇਰੀ ਗੱਲ ਸੁਣ ਲਾ ਭਾਈ ਪੰਜਾਬ ਦੀਆਂ ਪਾਰਲੀਮੈਂਟ ਦੀਆਂ 13 ਸੀਟਾਂ ਅਤੇ ਅਸੈਂਬਲੀ ਦੀਆਂ 117 ਸੀਟਾਂ
ਸਾਰੀਆਂ ਜਿੱਤ ਅਕਾਲੀ ਦਲ ਨਾਲ ਗਠਬੰਧਨ ਕਿਤੇ ਹੁੰਦੀ ਉਮੀਦ ਮੈਂ ਤੁਹਾਨੂੰ ਇਹ ਗੱਲ ਕਹੀ ਆ ਕਿ ਇਹ ਵੈਸੇ ਕਿਉਂਕਿ ਤੁਸੀਂ ਉਹਨੇ ਉਹ ਕੋਈ ਗੱਲ ਨਹੀਂ ਮੈਂ ਤੁਹਾਨੂੰ ਕਿਹਾ ਕੋਈ ਨਹੀਂ ਹੈ ਟੱਕਰ ਮੈਂ ਪੜੋ ਮਤ ਕਿਸ ਚੱਕਰ ਮੈਂ ਕਿਸੇ ਚੱਕਰ 'ਚ ਨਹੀਂ ਪੈਣਾ ਕਿਸੇ ਨਾਲ ਸਮਝੌਤਾ ਨਹੀਂ ਉਹ ਕਰਨਾ ਨਹੀਂ ਕਰਨਾ ਨਹੀਂ ਕਰਨਾ ਅਕਾਲੀ ਦਲ ਨਾਲ ਬਿਲਕੁਲ ਨਹੀਂ ਨਹੀਂ ਜਿੰਨੇ ਆਣਾ ਆਪਣੀ ਛਤਰੀ ਵਿੱਚ ਆ ਜਾਏ ਸ਼ਾਮਲ ਹੋ ਜਾਏ ਸ਼ਾਮਲ ਹੋ ਜਾਏ ਹਾਂ ਮਤਲਬ ਟਾਈ ਅਪ ਕਿਸੇ ਨਾਲ ਨਾ ਸ਼ਾਮਲ ਹੋ ਜਾਏ ਪਰ ਭਾਜਪਾ ਨਾਲ ਕੁੰਬਾ ਸਟਰੋਂਗ ਹੋਏਗਾ ਕਿ ਲੜਾਈ ਲੜ ਸਕੇ ਉਹ ਬੜਾ ਕੁੰਬਾ ਸਟਰੋਂਗ ਹੀ ਹੁਣ ਦੇ ਜਿਹੜਾ ਬੜਾ ਚੱਲ ਰਿਹਾ ਗੱਲਾਂ ਬਾਤਾਂ ਵਾਈਸ ਪ੍ਰਧਾਨ ਬਣੇ ਹੋ ਤੇ ਕੀ ਹੁਣ ਤੁਹਾਡਾ ਅਗਲਾ ਟੀਚਾ ਅਗਲਾ ਟੀਚਾ ਮੈਂ ਜਿਹੜੀ ਟੀਮ ਲਈ ਖੇਡ ਰਿਹਾ ਉਹਨੂੰ ਕਾਮਯਾਬ ਕਰਨਾ ਉਹਨੂੰ ਜਿਤਾਉਣਾ ਹਰ ਫੀਲਡ ਦੇ ਵਿੱਚ ਖੇਡਾਂਗਾ ਔਰ ਮੈਂ ਤੇ ਹਰ ਮੋਰਚੇ ਤੇ ਖੇਡਣਾ ਜਾਣਨਾ ਔਰ ਖੇਡੂੰਗਾ ਇਲੈਕਸ਼ਨ ਆ ਗਏ ਸਿਰ ਦੇ ਉੱਤੇ ਮੈਂ ਤੁਹਾਨੂੰ ਇਹ ਕਿਹਾ ਉਹ ਮੈਂ ਤੁਹਾਨੂੰ ਇਹ ਕਿਹਾ ਜਮਾਨਤ ਲੱਭ ਲੈਣਾ ਆਪਣੀ ਮੈਂ ਦਿਖਾਉਂਗਾ ਕਿਹਨਾਂ ਨੂੰ ਉਹ ਬਈ ਇਹ ਜਿਹੜੇ ਬੰਦੇ ਹੈਗੇ ਆ ਆ ਸਰਕਾਰ ਬਣਾ ਕੇ ਜਿਹੜਾ ਠੁੰਠਣਾ ਲੋਕਾਂ ਨੂੰ ਬਣਾਇਆ ਫਿਰਦਾ ਹੀ ਉਹ ਦੇਖ ਲੈਣਾ ਲੋਕ ਕੀ ਜਵਾਬ ਦਿੰਦੇ ਆ ਹੁਣ ਜਵਾਬ ਦੇਣਗੇ ਦੇਣਗੇ ਜਵਾਬ ਸਰਕਾਰ ਤੇ ਤੁਸੀਂ ਵੀ ਜਾਓਗੇ ਹੁਣ ਮੈਂ ਗਲੀ ਗਲੀ ਕੀ ਘਰ ਘਰ 'ਚ ਜਾਊਂਗਾ ਹੁਣ ਪ੍ਰਚਾਰ ਕਰੋਗੇ ਜਾਊਂਗਾ ਸ਼ੁਕਰੀਆ ਤਾਂ ਸਾਨੂੰ ਡਾਕਟਰ ਰਾਜਕੁਮਾਰ ਵੇਰਕਾ ਜਿਹਨਾਂ ਨਾਲ ਗੱਲਬਾਤ ਕੀਤੀ ਹੈ ਤਾਂ ਨਵੀਂ ਇਕਾਈ ਨਵਾਂ ਜੋਸ਼ ਦੇ ਨਾਲ ਉਹਨਾਂ ਨੇ ਕਿਹਾ ਸੀ ਆਏ ਹਾਂ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਚੋਣਾਂ ਸਾਡਾ ਲਕਸ਼ ਹੈ ਔਰ ਮੈਂ ਗਲੀ ਗਲੀ 'ਚ ਜਾਵਾਂਗਾ ਨਵਜੋਤ ਸਿੰਘ ਸਿੱਧੂ ਨੂੰ ਇਨਵਾਈਟ ਕੀਤਾ ਅਤੇ ਨਾਲ ਹੀ ਨਾਲ ਉਹਨਾਂ ਨੇ ਕਿਹਾ ਕਿ ਜਿਹੜੀ ਆਮ ਆਦਮੀ ਪਾਰਟੀ ਉਸਨੇ ਲੋਕਾਂ ਨਾਲ ਝੂਠ ਬੋਲਿਆ ਇਸ ਕਰਕੇ ਉਸਦਾ ਗੁਜ਼ਾਰਾ ਨਹੀਂ ਹੈ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਭਾਜਪਾ ਦੇ ਵਿੱਚ ਬਹੁਤ ਸਾਰੇ ਲੋਕ ਸ਼ਾਮਿਲ ਹੋ ਰਹੇ ਨੇ ਅਤੇ ਵੱਡਾ ਬਿਆਨ ਉਹਨਾਂ ਵੱਲੋਂ ਦਿੱਤਾ ਗਿਆ ਹੁਣ ਦੇਖਣਾ ਹੋਏਗਾ ਕਿ ਆਉਣ ਵਾਲੇ ਸਮੇਂ 'ਚ ਕਿੰਨੀ ਕੁ ਸ਼ਕਤੀ ਦੇ ਨਾਲ ਭਾਜਪਾ ਪੰਜਾਬ 'ਚ ਸਾਹਮਣੇ ਆਉਂਦੀ ਹੈ ਕੈਮਰਾਮੈਨ ਅਜੇ ਦੇ ਨਾਲ ਸੁਮਿਤ ਖੰਨਾ ਰੇਡ ਪੰਜਾਬ ਟੀਵੀ ਅੰਮ੍ਰਿਤਸਰ